ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲਾਂ ਤੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪ੍ਰਾਰੰਭ ਹੋਈ। ਸਤਿਗੁਰੂ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ ਦਾ ਸਦਕਾ ਅੱਜ ਤਕਰੀਬਨ ਪੂਰੇ ਪੰਜਾਬ ਵਿੱਚ ਇਸ ਸਥਾਨ ਤੋਂ ਔਰ ਮੁਕਤਸਰ ਦੀ ਧਰਤੀ ਤੋਂ ਹਸਪਤਾਲਾਂ ਵਿੱਚ, ਸ਼ਹਿਰਾਂ ਵਿੱਚ ਲੋੜਵੰਦਾਂ ਦੀ ਸੇਵਾ ਲਈ ਲੰਗਰ ਪਹੁੰਚਾਇਆ ਜਾਂਦਾ ਹੈ। ਉੱਥੇ ਅੱਜ ਐਂਬੂਲੈਂਸ, ਕਿਉਂਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਦੁੱਖ ਅਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ ਅਤੇ ਪਰਮੇਸ਼ਵਰ ਨੇ ਐਸੀ ਬਖਸ਼ਿਸ਼ ਕੀਤੀ ਇਸ ਸਥਾਨ 'ਤੇ, ਅੱਜ ਐਂਬੂਲੈਂਸ ਸਰਦਾਰ ਜਸਪਾਲ ਸਿੰਘ ਸਪੁੱਤਰ ਸਰ ਜੋਗਿੰਦਰ ਸਿੰਘ ਹੋਣਾ ਨੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲਾਂ ਤੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪ੍ਰਾਰੰਭ ਹੋਈ। ਸਤਿਗੁਰੂ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ ਦਾ ਸਦਕਾ ਅੱਜ ਤਕਰੀਬਨ ਪੂਰੇ ਪੰਜਾਬ ਵਿੱਚ ਇਸ ਸਥਾਨ ਤੋਂ ਔਰ ਮੁਕਤਸਰ ਦੀ ਧਰਤੀ ਤੋਂ ਹਸਪਤਾਲਾਂ ਵਿੱਚ, ਸ਼ਹਿਰਾਂ ਵਿੱਚ ਲੋੜਵੰਦਾਂ ਦੀ ਸੇਵਾ ਲਈ ਲੰਗਰ ਪਹੁੰਚਾਇਆ ਜਾਂਦਾ ਹੈ। ਉੱਥੇ ਅੱਜ ਐਂਬੂਲੈਂਸ, ਕਿਉਂਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਦੁੱਖ ਅਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ ਅਤੇ ਪਰਮੇਸ਼ਵਰ ਨੇ ਐਸੀ ਬਖਸ਼ਿਸ਼ ਕੀਤੀ ਇਸ ਸਥਾਨ 'ਤੇ, ਅੱਜ ਐਂਬੂਲੈਂਸ ਸਰਦਾਰ ਜਸਪਾਲ ਸਿੰਘ ਸਪੁੱਤਰ ਸਰ ਜੋਗਿੰਦਰ ਸਿੰਘ ਹੋਣਾ ਨੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲਾਂ ਤੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪ੍ਰਾਰੰਭ ਹੋਈ। ਸਤਿਗੁਰੂ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ ਦਾ ਸਦਕਾ ਅੱਜ ਤਕਰੀਬਨ ਪੂਰੇ ਪੰਜਾਬ ਵਿੱਚ ਇਸ ਸਥਾਨ ਤੋਂ ਔਰ ਮੁਕਤਸਰ ਦੀ ਧਰਤੀ ਤੋਂ ਹਸਪਤਾਲਾਂ ਵਿੱਚ, ਸ਼ਹਿਰਾਂ ਵਿੱਚ ਲੋੜਵੰਦਾਂ ਦੀ ਸੇਵਾ ਲਈ ਲੰਗਰ ਪਹੁੰਚਾਇਆ ਜਾਂਦਾ ਹੈ। ਉੱਥੇ ਅੱਜ ਐਂਬੂਲੈਂਸ, ਕਿਉਂਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਦੁੱਖ ਅਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ ਅਤੇ ਪਰਮੇਸ਼ਵਰ ਨੇ ਐਸੀ ਬਖਸ਼ਿਸ਼ ਕੀਤੀ ਇਸ ਸਥਾਨ 'ਤੇ, ਅੱਜ ਐਂਬੂਲੈਂਸ ਸਰਦਾਰ ਜਸਪਾਲ ਸਿੰਘ ਸਪੁੱਤਰ ਸਰ ਜੋਗਿੰਦਰ ਸਿੰਘ ਹੋਣਾ ਨੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਾਲਾਂ ਤੋਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪ੍ਰਾਰੰਭ ਹੋਈ। ਸਤਿਗੁਰੂ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ ਦਾ ਸਦਕਾ ਅੱਜ ਤਕਰੀਬਨ ਪੂਰੇ ਪੰਜਾਬ ਵਿੱਚ ਇਸ ਸਥਾਨ ਤੋਂ ਔਰ ਮੁਕਤਸਰ ਦੀ ਧਰਤੀ ਤੋਂ ਹਸਪਤਾਲਾਂ ਵਿੱਚ, ਸ਼ਹਿਰਾਂ ਵਿੱਚ ਲੋੜਵੰਦਾਂ ਦੀ ਸੇਵਾ ਲਈ ਲੰਗਰ ਪਹੁੰਚਾਇਆ ਜਾਂਦਾ ਹੈ। ਉੱਥੇ ਅੱਜ ਐਂਬੂਲੈਂਸ, ਕਿਉਂਕਿ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਦੁੱਖ ਅਤੇ ਸੁੱਖ ਜ਼ਿੰਦਗੀ ਦਾ ਹਿੱਸਾ ਹੈ ਅਤੇ ਪਰਮੇਸ਼ਵਰ ਨੇ ਐਸੀ ਬਖਸ਼ਿਸ਼ ਕੀਤੀ ਇਸ ਸਥਾਨ 'ਤੇ, ਅੱਜ ਐਂਬੂਲੈਂਸ ਸਰਦਾਰ ਜਸਪਾਲ ਸਿੰਘ ਸਪੁੱਤਰ ਸਰ ਜੋਗਿੰਦਰ ਸਿੰਘ ਹੋਣਾ ਨੇ।